ਆਈ ਰਹਿਮਾਨ ਰਹੀਮ ਅਸਲਾਮੁ ਅਲੈਕਮ ਮੇਰੇ ਭੈਣ ਭਰਾਵੋ ਕੀ ਹਾਲ ਹੈ ਤੁਹਾਡਾ ਠੀਕ ਠਾਕ ਅਸੀਂ ਠੀਕ ਠਾਕ ਅਲਹਮਦੁਲਿਲਾ ਅਤੇ ਅੱਲਾਹ ਤੁਹਾਨੂੰ ਠੀਕ ਠਾਕ ਰੱਖੇ ਖੁਸ਼ ਰੱਖੇ ਆਬਾਦ ਰੱਖੇ ਜਿੱਥੇ ਵੀ ਰਹੋ ਵਾਸਤੇ ਮੁਸਕਰਾਉਂਦੇ ਰਹੋ ਅੱਜ ਅਸੀਂ ਤੁਹਾਡਾ ਰੈਸਪੀ ਸ਼ੇਅਰ ਕਰਾਂਗੇ ਰਸ ਮਲਾਈ ਦੀ ਇਹ ਦੁੱਧ 10-15 ਮਿੰਟ ਹੋ ਗਏ ਨੇ ਇੱਕ ਕਿਲੋ ਦੁੱਧ ਜਿਹੜਾ ਅਸੀਂ ਉੱਤੇ ਰੱਖ ਦਿੱਤਾ ਹੈ ਅੱਗ 'ਤੇ ਕੜਨਾ ਕਿ ਆਸਤਾ ਆਸਤਾ ਅੱਗ 'ਤੇ ਕੜੇ ਗਾੜਾ ਹੋ ਜਾਵੇ ਇਹ ਰਸ ਮਲਾਈ ਵਾਲਾ ਡੱਬਾ ਬਾਜ਼ਾਰ ਲੈ ਕੇ ਆਏ ਹਾਂ ਦੋ ਚਮਚ ਘਿਓ ਪਾਉਣ ਸਾਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ ਘਿਓ ਨੂੰ ਅਤੇ ਆਟੇ ਨੂੰ ਇੱਕ ਜਾਨ ਕਰ ਲਾਂਗੇ ਇਹਨਾਂ ਦੇ ਵਿੱਚ ਅੰਡਾ ਸ਼ਾਮਿਲ ਕਰਾਂਗੇ ਬਿਸਮਿਲਲਾ ਗੁੱਝ ਗਏ ਮੈਦਾ ਹੁਣ ਅਸੀਂ ਇਹ ਗੋਲੀਆਂ ਬਣਾ ਲਏ ਹਾਂ ਛੋਟੀਆਂ ਛੋਟੀਆਂ ਐਡੇ ਐਡੇ ਬੋਲ ਬਣਾ ਲਾਂਗੇ ਸਾਰੇ ਇਹ ਬੋਲ ਅਸੀਂ ਬਣਾ ਲਏ ਨੇ ਦੁੱਧ ਸਾਡਾ ਕੱਢਦਾ ਪਿਆ ਹੁਣ ਉਹਦੇ ਵਿੱਚ ਚੀਨੀ ਸ਼ਾਮਿਲ ਕਰਾਂਗੇ ਜਦੋਂ ਸਹੀ ਸਾਡਾ ਦੁੱਧ ਕੱਢ ਜੇ ਤਾਂ ਅਤੇ ਫਿਰ ਅਸੀਂ ਵਿੱਚ ਇਹਨਾਂ ਨੂੰ ਸ਼ਾਮਿਲ ਕਰਾਂਗੇ ਫਿਲਹਾਲ ਇਹਨਾਂ ਨੂੰ ਬਣਾ ਕੇ ਫਰਿੱਜ 'ਚ ਰੱਖਣੇ ਆ 10 ਮਿੰਟ ਵਾਸਤੇ ਇਹ ਦੁੱਧ ਸਾਡਾ ਕੱਢਦਾ ਪਿਆ ਹੁਣ ਇਹਦੇ ਵਿੱਚ ਅਸੀਂ ਚੀਨੀ ਸ਼ਾਮਿਲ ਕਰਾਂਗੇ ਹਲਕੀ ਆਂਚ 'ਤੇ ਥੋੜ੍ਹੀ ਆਂਚ ਤੇਜ਼ ਕਰ ਲਾਂਗੇ ਇਹ ਹਾਫ ਕੱਪ ਚੀਨੀ ਪਾਉਣਾ ਬਿਸਮਿਲਲਾ ਸਾਡਾ ਪੱਕ ਗਿਆ ਜਿੰਨਾ ਕੁ ਸਾਨੂੰ ਚਾਹੀਦਾ ਪੱਕਿਆ ਹੁਣ ਅਸੀਂ ਵੇਚਣਾ ਲਏ ਹਾਂ ਗੋਲੀਆਂ ਸ਼ਾਮਿਲ ਕਰ ਇਹ ਰਸਗੁੱਲੇ ਜੀ ਬਿਸਮਿਲਲਾ ਇਹਨਾਂ ਨੂੰ ਬਾਹਰ ਆਉਂਦੇ ਜਾਂਦੇ ਅਤੇ ਵਿੱਚ ਪੱਕ ਜਾਂਦੇ ਮਾਸ਼ਾਅੱਲਾ ਸਾਡੀ ਰਸ ਮਲਾਈ ਪੱਕ ਗਈ ਹੈ ਪੱਕ ਕੇ ਤਿਆਰ ਹੋ ਗਈ ਹੈ ਮਾਸ਼ਾਅੱਲਾ ਕੈਸੇ ਰਸਗੁੱਲੇ ਫੁੱਲ ਗਏ ਨੇ ਡਿਸ਼ ਓਵਰ ਕਰਕੇ ਫਿਰ ਤੁਹਾਨੂੰ ਮਖਾਉਂਦੇ ਹਾਂ
ਮਾਸ਼ਾਅੱਲਾ ਸਾਡੀ ਰਸਮਲਾਈ ਤਿਆਰ ਹੋ ਗਈ ਹੈ ਪੱਕ ਕੇ ਬੜੀ ਮਜ਼ੇਦਾਰ ਬੜੀ ਜ਼ਾਇਕੇ ਵਾਲੀ ਬੜੀ ਖੁਸ਼ਬੂ ਆਉਂਦੀ ਹੈ ਪਿਆਰੀ ਅਤੇ ਅੱਲਾ ਦੇਸੀਆਂ ਪਰਦੇਸੀਆਂ ਦੀ ਖੈਰ ਕਰੇ ਅੱਲਾ ਸਾਰਿਆਂ ਸਿਹਤ ਤੰਦਰੁਸਤੀ ਵਾਲੀ ਲੰਮੀ ਜ਼ਿੰਦਗੀ ਦੇ ਅੱਲਾ ਸਭ ਨੂੰ ਆਪਣੇ ਹਿਫਜ਼ਮਾਨ 'ਚ ਰੱਖੇ ਅੱਲਾ ਫੇਜ਼ ਆਮਨ ਵਾਲੀ ਵੀਡੀਓ 'ਚ ਮਿਲਾਂਗੇ।